अच्छा जी, सुबह सुबह का टाइम आ, तकरीबन 6 बज गया ते धुंध बहुत ज़्यादा वा, कोई चीज़ भी नज़र नहीं आ रही। बहुत सर्दी पै रही है, धुप तो बिल्कुल भी नहीं निकलती। 12-1 बजे तो बाद जाके कितने मौसम कुछ ठीक हों वा। मैं इधर चाय बना रही हूँ, जवेद कहते जल्दी चाय बना के दो, वो जानवर कढ़न गए हुए हैं तो रात काफ़ी लंबिया वा ना तो भुख लग जाती है। कहते मैं भुख लगी हुई है, जल्दी मेरे आंदे तक ना चाय बनी हो, मैं चाय पी के फिर धार कढ़नी है जाके। मैं चलो ठीक है, मैं फटाफट चाय बना दिंदी हाँ। बिस्मिल्लाहिर्रहमानिर्रहीम, मेरे वालों मेरे देखने वाले सारे भैनों भरावों अस्सलाम वालेकुम। मेरी दुआ अल्लाह ताला तुहानू खुश रखे, आबाद रखे, थोड़े सारे दुख तकलीफों दूर करे, सदा हंसते रहो, मुस्कुराते रहो। इस दुआ के नाल अज की वीडियो शुरू करते हैं। वीडियो शुरू करने तो पहले साड़ी एक रिक्वेस्ट, अगर तुम साडे चैनल में सबसक्राइब नहीं किया तो इन सबसक्राइब कर लो, बैल के बटन भी जरूर दबायो ताकि साड़ी हर आने वाली वीडियो का नोटिफिकेशन थानू बार वक्त मिलता रहे। तो अज की वीडियो शुरू करते हैं। अच्छा जी, मैं चाय बनाती पई हाँ, तो तबीयत थोड़ी जी मेरी ख़राब आ, जुकाम होया हुआ, गला काफ़ी ज़्यादा दर्द कर रहा वा, यह जगह जी ना काफ़ी दुख रही है, बुखार भी होया हुआ वा। तो मैं क्या चलो चाय बना लीए, जवेद कह के गए जल्दी चाय बना के दो, तो मैं क्या चाय बनाती नाले खुद पीनी है, नाले कोई गोली नाल खा लेंदी हाँ दोबारा। फिर यह जगह जी है ना बहुत ज़्यादा दुख रही है, राती तेल भी लगाया सी, अगे नो कुछ फर्क तो है लेकिन ना हजे भी ना दुख रही है, सर्दी है ना इसलिए। चाय बना के सी पी ली आ, तो हुण मैं आटा गुन्न लगी हाँ ताकि बच्चों ने स्कूल जाना वा, उन्हां दा लंच बनाना वा। मैं क्या आटा गुन्न लवां तो फिर बच्चों नूं ना जगांदी हाँ। ऐ नलके तो निग्गा निग्गा पानी लैके आई हाँ, फिर आटा सोना गुजन दा वा, निग्गा निग्गा अगर पानी होवे तो ठंडे पानी से हाथ पाने नूं दिल ही नहीं करता है, बहुत ज़्यादा सर्दी है ना, इसलिए मैं ज़्यादातर नलका ही चलानी हाँ ताकि नलके का पानी ठंडा हुंदा वा, टूटियां का पानी ना ठंडा हो जाता वा, तो नलके में जिस तरह मर्जी गेड़ी जाओ तो पानी निग्गा निकल आता वा। मोइज बेटा उठ गया वा, आ जाओ। बहुत सर्दी है, बहुत ज़्यादा ना हवा भी चल रही नाल ठंडी ठंडी, जानवर पट्ठे खाते पे आ, जिवे धार कढ़न आए। सर्दियों तो माल का काम भी बहुत मुश्किल है, बहुत सर्दी लगती है, बहुत ज़्यादा हवा चल रही है, हवा मैं क्या चलन दी है ना। चलो बहुत ज़्यादा सर्दी आज तो मैं कहती कुछ ज़्यादा ही है, बहुत ज़्यादा सर्दी है। चलो धार कढ़ लो तुसी, नाल ठंडी ठंडी हवा चलन दी है बरीक बरीक। बेटी मुंह धो के आई है, अल तो मैं कपड़े सीकन लगी हाँ, हिबा का यूनिफॉर्म, हिबा का यूनिफॉर्म और ये पापा के कपड़े आ, उन्होंने चेंज करके जाना हुंदा वा बच्चों छोड़न, तो इस्त्री करने वाले सी। मैं चलो मैं ना इस्त्री कर लैंदी हाँ जिन्नी देर तक बच्चे ना रस खा रहे हैं। अच्छा जी, बच्चों की मैं तैयारी कर रही हूँ, मोइज़ की, मोइज़ के पापा ने तैयारी की है, तो मोइज़ नूं सॉक्स नहीं पाने आते, बैठा वा सॉक्स पुठे से, मैं सीधे तो करो ना, तो कल इन्हें गर्म कपड़े सारे धोले सीगे लेकिन स्पिनर भी किए सी लेकिन धुप तो नहीं निकलती, इसलिए ना वो सलाबे आ, तो इसलिए हिबा मैं न्यू उपर पाया वा,
ਤੇ ਮੋਇਜ਼ ਬੇਟਾ ਗੁੱਸੇ ਹੋ ਰਿਹਾ ਵਾ ਕਹਿੰਦਾ ਹਿਬਾ ਨੂੰ ਤੁਸੀਂ ਨਵਾਂ ਉੱਪਰ ਪਾਤਾ ਵਾ ਮੈਂ ਕਿਹਾ ਜਦੋਂ ਤੇਰੇ ਪਾਪਾ ਆਪਣਾ ਨਵਾਂ ਕੋਟ ਲੈ ਕੇ ਆਣਗੇ ਨਾ ਨਾਲ ਤੇਰਾ ਵੀ ਲੈ ਆਣਗੇ ਬੱਚਿਆਂ ਨੇ ਜਿਹੜੀਆਂ ਮਰਜ਼ੀ ਚੀਜ਼ਾਂ ਲੈ ਦੋ ਬੱਚੇ ਕਿੱਥੇ ਖੁਸ਼ ਹੁੰਦੇ ਆ ਪਾਪਾ ਮੇਰਾ ਕੋਟ ਤੁਹਾਨੂੰ ਅੱਛਾ ਲੈਣਾ ਬੇਟਾ ਦੋਨਾਂ ਲੈ ਦੂੰਗਾ ਮੇਰੇ ਲਾਲ ਲੈਣਾ ਹਾਂ ਲੋ ਨਹੀਂ ਤਿੰਨਾਂ ਵਾਸਤੇ ਲੈ ਕੇ ਆਪ ਹੀ ਆਪਣਾ ਵਾਸਤੇ ਵੀ ਆਪ ਹੀ ਹੁਣ ਨਵਾਸ ਵੱਡਾ ਓਰੇਂਜ ਚਲੋ ਠੀਕ ਹੈ ਵਾਸਤੇ ਔਰੇਂਜ ਇਹਦੇ ਵਾਸਤੇ ਰੈੱਡ ਜੇ ਉਹਨੇ ਰੈੱਡ ਪਸੰਦ ਕਰ ਲਿਆ ਸੀ ਉਹ ਮੈਨੂੰ ਯਾਦ ਨਹੀਂ ਰਿਹਾ ਜਿਹੜਾ ਹਮਨਾ ਦਾ ਪਹਿਲਾ ਕੋਟ ਨਹੀਂ ਹੈ ਉਹ ਕਹਿੰਦੀ ਅਸੀਂ ਲੈ ਜਿਓ ਹੁਣ ਮਨ ਛੋਟਾ ਹੋ ਗਿਆ ਤੇ ਹੀਵਾ ਪਾ ਲੇਗੀ ਸਹੀ ਹੈ ਤੋ ਮੈਨੂੰ ਯਾਦ ਨਹੀਂ ਰਿਹਾ ਮੈਂ ਲੈ ਕੇ ਆਣਾ ਸੀ ਉਹਨੂੰ ਜ਼ਿਪ ਖਰਾਬ ਹੋ ਗਈ ਸੀ ਮੈਂ ਕਿਹਾ ਜ਼ਿਪ ਨਿਊ ਪਵਾ ਲਾਂਗੇ ਚਲੋ ਸਹੀ ਹੈ ਹੀਵਾ ਪਾ ਲੇ ਕਰੇਗੀ ਪਾ ਲੋ ਕਰੂਗੀ ਆਪੇ ਬੇਟੀ ਉਹਨੇ ਚਲੋ ਠੀਕ ਹੈ ਅੱਛਾ ਜੀ ਬੱਚਿਆਂ ਦੀ ਤਿਆਰੀ ਕਰ ਲਈ ਆ ਤੇ ਹੁਣ ਮੈਂ ਬਣਾਉਣ ਲੱਗੀ ਆ ਬੱਚਿਆਂ ਵਾਸਤੇ ਪਰਾਠਾ ਰਾਤੀ ਸਾਲਨ ਲਿਆ ਸੀ ਸ਼ਜਲਮ ਜਿਹਨੂੰ ਅਸੀਂ ਗੋਂਗਲੂ ਬੋਲਦੇ ਹਾਂ ਤੇ ਬੜਾ ਮਜ਼ੇਦਾਰ ਸਾਲਨ ਬਣਿਆ ਸੀਗਾ ਤੇ ਮੈਂ ਕਿਹਾ ਚਲੋ ਮੈਨਾਂ ਬੱਚਿਆਂ ਨਾਲ ਪਰਾਠੇ ਬਣਾ ਦਿੰਦੀ ਹਾਂ ਸਕੂਲ ਲੈ ਕੇ ਜਾਣੇ ਮੋਹਿਤ ਤਾਂ ਕਹਿੰਦਾ ਪਰਾਠਾ ਰਹਿਣ ਦੋ ਪਾਪਾ ਚਲੀਏ ਸਕੂਲ ਉੱਥੇ ਕੀ ਖਾਣਾ ਇਹਨਾਂ ਨੇ ਇਹ ਮੈਨੂੰ ਕੋਈ ਪਤਾ ਨਹੀਂ ਕਹਿੰਦਾ ਕਾਰ ਤੇ ਚਲੀਏ ਜਲਦੀ ਜਲਦੀ ਚਲੀਏ ਜਲਦੀ ਜਲਦੀ ਹਿਬਾ ਤੁਸੀਂ ਖਾਣਾ ਵੀ ਨਹੀਂ ਹਿਬਾ ਇਹ ਤਾਂ ਰਸ ਵੀ ਨਹੀਂ ਖਾਦਾ ਹਿਬਾ ਰਸ ਖਾਣਾ ਬੇਟਾ ਸਕੂਲ ਖਾਣੀ ਜਾਂ ਇੱਥੇ ਰੋਟੀ ਖਾ ਕੇ ਜਾਣੀ ਪਰਾਠਾ ਖਾਣਾ ਹੈ ਜੇ ਖਾਣਾ ਤੇ ਗਰਮ ਗਰਮ ਲਾ ਦੇ ਬਸ ਇਹਨਾਂ ਨੂੰ ਮੈਂ ਕਹਿੰਦਾ ਦੋ ਲਾ ਦਿਓ ਅੱਜ ਕੱਲ੍ਹ ਆਏ ਸੀ ਕਹਿੰਦੇ ਸੀ ਭੁੱਖ ਲੱਗੀ ਸਕੂਲ ਆ ਕੇ ਚਲੋ ਦੋ ਲਾ ਦਿੰਦੀ ਹਾਂ ਚਲੋ ਉਤਾਰ ਦਿਓ ਦੋ ਇਹਨੂੰ ਦੋ ਲਾ ਦਿਓ ਚਲੋ ਠੀਕ ਆ ਸਰਦੀਆਂ ਨੂੰ ਇੱਕ ਫਾਇਦਾ ਹੈ ਉਹ ਕਿਹੜਾ ਕਾਫੀ ਐਸੀਆਂ ਸਬਜ਼ੀਆਂ ਹੁੰਦੀਆਂ ਜਿਹੜੀਆਂ ਜਿਨ੍ਹਾਂ ਦੇ ਪਰਾਠੇ ਬਣ ਜਾਂਦੇ ਆ ਹਾਂਜੀ ਮੈਂ ਸਮਝਿਆ ਫਿਰ ਕਹਿੰਦੀ ਚੁੱਲ੍ਹੇ 'ਚ ਅੱਗ ਨਹੀਂ ਜਲਾ ਚਲਾਉਣੀ ਪੈਂਦੀ ਨਹੀਂ ਮੈਨੂੰ ਤੁਹਾਨੂੰ ਇਸ ਗੱਲ ਦਾ ਪਤਾ ਕਿ ਮੈਨੂੰ ਚੁੱਲ੍ਹੇ 'ਚ ਅੱਗ ਚਲਾਉਣੀ ਬਿਲਕੁਲ ਵੀ ਮੁਸ਼ਕਿਲ ਹੈਗੀ ਅਤੇ ਬਾਹਰ ਦੇਖੋ ਬਾਲਣ ਤੇਲ ਧੁੰਦ ਨਹੀਂ ਬਸ ਅਗਲੀਆਂ ਸਰਦੀਆਂ ਨੂੰ ਕਿਚਨ ਤੁਹਾਡਾ ਤਿਆਰ ਹੋਊਗਾ ਬਣਾ ਦਾਂਗੇ ਇੱਕ ਹੀ ਬਣਾ ਦੇਣਾ ਸੀ ਇੱਕ ਮਾਲ ਵਾਲੇ ਮਕਾਨ ਨਾ ਹੁੰਦੇ ਨਾ ਇਹ ਬਣ ਜਾਣਾ ਸੀ ਹਾਂਜੀ ਅੱਛਾ ਜੀ ਇੱਕ ਰੋਟੀ ਮੈਂ ਇਸ ਤਰ੍ਹਾਂ ਬਣਾ ਲਈ ਆ ਅਤੇ ਸ਼ਜਲਮ ਇਹ ਕੁੱਟੇ ਨਹੀਂ ਬਸ ਹੱਥ ਨਾਲ ਹੀ ਇਸ ਤਰ੍ਹਾਂ ਨਾ ਬਰੀਕ ਬਰੀਕ ਕਰ ਲੈਂਦੇ ਹਾਂ ਸਹੀ ਆ ਆਲੂ ਵੀ ਔਰ ਇਹ ਨਾ ਵੇ ਆਲੂ ਇਸ ਤਰ੍ਹਾਂ ਹੀ ਰਹਿ ਜਾਵੇ ਨਹੀਂ ਰਹਿੰਦਾ ਬਣੇ ਪਰਾਠਾ ਬਣਦਾ ਵੇਲਾ ਕੋਈ ਨਹੀਂ ਉਹ ਤਾਂ ਸਮਝ ਲਓ ਪਕੌੜਾ ਬਣ ਜਾਊ ਨਹੀਂ ਤੁਸੀਂ ਰਹਿਣ ਦਿਓ ਪਕੌੜੇ ਨਾ ਬਣਾਵਾਂ ਕਿਸੇ ਦਿਨ ਦਿਲ ਤਾਂ ਕਰਦਾ ਖਾਣੇ ਨੂੰ ਤਬੀਅਤ ਇੰਨੀ ਖਰਾਬ ਆ ਜੇ ਨਹੀਂ ਬਣਾਉਣੇ ਫਿਰ ਤੁਸੀਂ ਰਹਿਣ ਹੀ ਦਿਓ ਠੀਕ ਆ ਨਾ ਹਾਂਜੀ ਹੋਏ ਹੋਏ ਚੱਲ ਪਰਿਸ ਤੇ ਬਾਹਰ ਚੱਲ ਜੀਏ ਬਾਹਰ ਜਾ ਕੇ ਕੀ ਕਰਨਾ ਹੈ ਗਾਣੇ ਸੁਣਨੇ ਇੰਨੀ ਸਰਦੀ ਆ ਆਸਤਾਨੇ ਚਾਲੇ ਟੋਪੀਆਂ ਪਾਈਆਂ ਸ਼ਤਨੇ ਅੱਛਾ ਫਿਰ ਸਰਦੀ ਨਹੀਂ ਲੱਗਦੀ ਫਿਰ ਮੇਰਾ ਪੁੱਤ ਇਸ ਤਰ੍ਹਾਂ ਕਿਉਂ ਕਹਿੰਦਾ ਪਾਪਾ ਜੀ ਸਕੂਲ ਕਾਰ ਤੇ ਜਾਣਾ ਨੌਜੀ ਆਉਂਦੀ ਆ ਬੋਲਣ ਚਲ ਜਾਓ ਸੁਣ ਲਓ ਨਮਕ ਇਸ ਤਰ੍ਹਾਂ ਥੋੜਾ ਥੋੜਾ ਉੱਪਰ ਜੂੜਨਾ ਵਾ ਅੱਛਾ ਜੀ ਇਸ ਤਰ੍ਹਾਂ ਰੋਟੀ ਬਣਾ ਕੇ ਉੱਪਰ ਇਸ ਤਰ੍ਹਾਂ ਨਾ ਪੇਸਟ ਕਾਫੀ ਕਿਸੇ ਵੀ ਚੀਜ਼ ਦਾ ਹੋਵੇ ਚਾਹੇ ਆਲੂਆਂ ਦਾ ਜਾਂ ਕੋਈ ਸਬਜ਼ੀ ਦਾ ਇਸ ਤਰ੍ਹਾਂ ਉੱਪਰ ਨਾ ਲਗਾ ਕੇ ਅਤੇ ਦੂਸਰੀ ਰੋਟੀ ਇਸੇ ਤਰ੍ਹਾਂ ਹੀ ਬਣਾ ਕੇ ਨਾ ਉੱਪਰ ਲਗਾ ਕੇ ਫਿਰ ਪਰਾਠਾ ਬਣਾ ਦੇਣਾ ਮੈਨੂੰ ਖੁਦ ਬਹੁਤ ਪਰਾਠੇ ਪਸੰਦ ਆ ਲੇਕਿਨ ਕੱਲ੍ਹ ਮੈਂ ਨਾ ਪਰਾਠਾ ਖਾ ਲਿਆ ਸੀ ਸਾਗ ਵਾਲਾ ਤਾਂ ਹੀ ਤਬੀਅਤ ਖਰਾਬ ਸੀ ਮੈਂ ਕਹਿੰਦਾ ਰਿਹਾ ਪਤਾ ਨਹੀਂ ਕੀ ਹੋਇਆ ਪਰ ਉਹ ਤਾਂ ਮੈਨੂੰ ਯਾਦ ਹੀ ਨਹੀਂ ਤਬੀਅਤ ਖਰਾਬ ਸੀ ਅੱਜ ਫੇਰ ਖਾਣਾ ਤਾਂ ਖਾ ਲਓ ਇੱਕ ਨਹੀਂ ਜ਼ੁਕਾਮ ਬੁਖਾਰ ਤਾਂ ਨਹੀਂ ਨਾ ਉਹਦੇ ਨਾਲ ਪਰਾਠੇ ਦਾ ਕੀ ਤਲਕ ਕਿਉਂਕਿ ਹੈ ਹੈਗਾ ਕਿਹੜਾ ਜ਼ਿਆਦਾ ਖਾ ਲਿਆ ਨਾ ਪਰਾਠਾ ਨਹੀਂ ਲਓ ਜੀ ਤਵਾ ਤੇ ਗਰਮ ਹੋ ਗਏ ਚੁੱਲ੍ਹਾ ਜਲ ਗਿਆ ਥੈਂਕ ਯੂ ਤੁਸੀਂ ਪਰਾਠਾ ਬਣਾ ਲਓ ਆਹੋ ਬਿੰਗਾ ਚਿੱਬਾ ਆ ਦੇਖੋ ਜੀ ਇਸ ਤਰ੍ਹਾਂ ਉੱਪਰ ਲਗਾ ਕੇ ਪਰਾਠਾ ਛੋਟਾ ਹੁੰਦਾ ਮੈਂ ਬਣਾ ਲਾਂਦਾ ਸੀ ਪਰ ਗੋਲ ਨਹੀਂ ਪੱਕਦਾ ਵੱਡੇ ਹੋਏ ਤਾਂ ਭੁੱਲ ਗਿਆ ਨਹੀਂ ਗੋਲ ਨਹੀਂ ਪੱਕਦਾ ਛੋਟਾ ਹੁੰਦਾ ਨਾ ਕਦੀ ਕਦੀ ਜਦੋਂ ਮੈਂ ਤਾਂ ਮੈਂ ਸਕੂਲ ਪੜ੍ਹਦੇ ਸੀ ਨਾ ਆ ਕੇ ਬਣਾ ਲਾਂਦੇ ਸੀ ਕਦੀ ਕਦੀ ਜਦੋਂ ਦਿਲ ਕਰੇ ਅੱਛਾ ਪਰਾਠਾ ਖਾਣੇ ਨੂੰ ਅਤੇ ਇੱਕ ਨੁੱਕਰ ਕਿਸੇ ਪਾਸੇ ਚਲ ਜਾਂਦੀ ਸੀ ਇੱਕ ਕਿਸੇ ਪਾਸੇ ਚਲ ਜਾਂਦੀ ਸੀ ਅੱਛਾ ਚਲੋ ਮਾੜਾ ਜਿਹਾ ਤਵਾ ਗਰਮ ਹੋ ਗਿਆ
ਪਹਿਲੇ ਪਹਿਲੇ ਮੈਂ ਕਹਿੰਦਾ ਪਤਾ ਕੀ ਕਹਿੰਦੇ ਹੁੰਦੇ ਸੀ ਜਦੋਂ ਕੁੱਕੋ ਪਰਾਠੇ ਬਣਾਉਂਦੇ ਹੁੰਦੇ ਸੀ ਮੈਂ ਕਹਿੰਦਾ ਸੀ ਮੈਂ ਇੰਜ ਪਰਾਠੇ ਬਣਾਉਣੇ ਸਹੀ ਆ ਮੈਂ ਕਹਿੰਦਾ ਮੈਂ ਆਪਣੇ ਬੱਚਿਆਂ ਨੂੰ ਕੀ ਬਣਾ ਕੇ ਚਲੋ ਕੋਈ ਨਹੀਂ ਕੋਸ਼ਿਸ਼ ਕਰਨ ਨਾਲ ਹੀ ਆ ਨਾ ਹਾਂਜੀ ਬਿਸਮਿਲ੍ਲਾ ਲੈ ਲਓ ਜੀ ਪਰਾਠਾ ਬਣ ਗਿਆ ਇੱਕ ਹੋਰ ਬਣਾਵਾਂ ਨਾ ਹਾਂ ਦੋ ਬਣਾ ਦਿਓ ਜੇ ਦੋ ਬਣਾ ਦਿੱਤੇ ਤਿੰਨ ਇੱਕ ਖਾ ਕੇ ਆਉਣਾ ਜੇ ਇੱਕ ਦੀ ਤਾਂ ਫਿਰ ਕਹਿਣਾ ਆ ਕੇ ਭੁੱਖ ਲੱਗ ਗਈ ਫਿਰ ਕਹਿਣਗੇ ਭੁੱਖ ਲੱਗ ਗਈ ਇਸੇ ਤਰ੍ਹਾਂ ਹੀ ਦੋ ਹੀ ਬਣਾ ਦਿਓ ਅੱਜ ਹਾਂ ਦਸ ਪੰਦਰਾਂ ਮਿੰਟ ਆ ਗਏ ਸਾਰੇ ਚਲੋ ਠੀਕ ਹੈ ਮੈਂ ਗੱਡੀ ਸਟਾਰਟ ਕਰਾਂ ਗਰਮ ਹੋ ਜਾਵੇ ਤਾਂ ਤੁਸੀਂ ਪਰਾਠਾ ਇੱਕ ਬਣਾਉਣਾ ਨਾ ਹੋਰ ਡੇਢ ਕੁ ਮੈਂ ਕਹਿੰਦਾ ਬੰਦ ਹੀ ਹੋਏ ਨਾ ਫਿਰ ਨਹੀਂ ਮੈਂ ਨਹੀਂ ਖਾਣਾ ਮੈਂ ਤਾਂ ਪਰਾਠੇ 'ਤੇ ਲਾਗੇ ਨਹੀਂ ਲੱਗਦਾ ਬਾਅਦ ਦੇ ਵਿੱਚ ਤਬੀਅਤ ਖਰਾਬ ਹੋ ਜਾਂਦੀ ਫਾਇਦਾ ਕੋਈ ਨਹੀਂ ਤੁਸੀਂ ਖਾ ਲਓ ਠੀਕ ਹੈ ਨਾ ਅੱਛਾ ਨਹੀਂ ਕੱਲ੍ਹ ਵੀ ਤਾਂ ਮੈਨੂੰ ਪਤਾ ਹੀ ਸੀ ਮੈਨੂੰ ਤਾਂ ਉਸ ਯਾਦ ਹੀ ਨਹੀਂ ਪਰਾਠੇ ਦੇ ਨਾਲ ਤੁਹਾਡੀ ਤਬੀਅਤ ਖਰਾਬ ਸਾਗ ਵਾਲਾ ਕਰਕੇ ਤੁਸੀਂ ਮੇਰੇ ਖਿਆਲ ਦੋ ਮੰਡ ਲਏ ਹੁਣ ਅੱਛਾ ਅਤੇ ਦੋ ਬੰਦਾ ਖਾ ਹੀ ਲੈਂਦਾ ਵੱਡੀ ਗੱਲ ਤਾਂ ਨਹੀਂ ਸਿਹਤ ਤਾਂ ਤੁਹਾਡੀ ਬੜੀ ਸੋਹਣੀ ਹੈ ਦੇਖਣੇ 'ਚ ਲੱਗਦਾ ਜਿੱਦਾਂ ਤਿੰਨ ਵੀ ਖਾ ਸਕਦੇ ਪਰਾਠੇ ਹਾਂ ਵਾਕਿਆ ਗੱਲ ਤਾਂ ਸਹੀ ਆ ਰੋਟੀ ਦੇ ਕੇ ਖਾਂਦੀ ਹਾਂ ਵੈਸੇ ਸਿਹਤਮੰਦ ਉਹੀ ਦੱਸਿਆ ਇੱਕ ਹੀ ਖਾਂਦੀ ਉਹ ਤਾਂ ਮੈਨੂੰ ਪਤਾ ਨਾ ਬਸ ਮਜ਼ਾਕ ਕਰ ਰਹੇ ਸਹੀ ਆ ਮੈਂ ਇੱਕ ਖਾਧਾ ਸੀਗਾ ਚਲੋ ਬੇਟਾ ਚਲੀਏ ਟਾਈਮ ਹੋ ਗਿਆ ਤੁਹਾਡਾ ਸਕੂਲ ਦਾ ਸਹੀ ਆ ਚਲੋ ਬੈਠੋ ਗੱਡੀ 'ਚ ਚਲੋ ਮੋਦੀ ਸਾਹਿਬ ਗੱਡੀ 'ਚ ਬੈਠੇ ਬੈਠਣਾ ਬੇਟਾ ਚਲੀਏ ਬੈਗ ਪਿੱਛੇ ਰੱਖ ਲਿਆ ਕਰੋ ਪਿਛਲੀ ਸੀਟ 'ਤੇ ਬੈਗ ਬੰਦੇ ਤਾਂ ਪਿਛਲੀ ਸੀਟ 'ਤੇ ਰੱਖ ਦਿੰਦੇ ਚਲੋ ਬੈਠੋ ਫਿਰ ਚਲੀਏ ਚਲੀਏ